ਨਾਬਾ ਦੀ ਵਿਕਾਸ ਕਲੋਨੀ ਵਿੱਚ ਵਿਕਾਸ ਨਾ ਹੋਣ ਤੇ ਭੜਕੇ ਆਮ ਆਦਮੀ ਪਾਰਟੀ ਦੇ ਵਰਕਰ ਹਲਕਾ ਇੰਚਾਰਜ ਗੁਰਦੇਵ ਸਿੰਘ ਮਾਨ ਦੇਵ ਸਿੰਘ ਮਾਨ ਨੇ ਗੁੱਸੇ ਵਿੱਚ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੇ ਚਮਕੇ ਭੜਾਸ ਕੱਢੀ ਅਤੇ ਵੱਡੇ ਆਰੋਪ ਲਗਾਏ। इलाका निवासियों ने कहा कि साडे इलाके का कोई भी काम नहीं हो रहा। इसकी वजह यह है कि असी कई बार SDM साहिब और DC साहिब नू शिकायत कर चुके हैं। शिकायत करने के बावजूद भी उन्हों का कोई भी काम नहीं हो रहा। विकास कलोनी गली नंबर 3 के बाहर मैं खड़ा जी और एक दिखा दी विकास कलोनी स्ट्रीट नंबर 2 जो लोकेशन है जी इतने भीर मैं खड़ा और इतों के कुछ मोहतबर भीर मेरे नाल ने मैं उन्होंने गल करनी चाहूँगा। चिट्ठी लिया जी जी चिट्ठी खिंची थी तुम्हें मैं कि चिट्ठी दिखा जी तुम आप हिसाब लाओ कि जी किस कदर कांग्रेस के लीडर किस कदर ये लोग जोड़े आ बेवकूफ बनाए जी और जनता को यह समझते हैं कि छोड़ो भरा इन्हों को कहना को पता लगना जी। ये नगर कौंसल प्रधान के नाम की चिट्ठी है जी विकास कलोनी हाथ क्लोज करके दिखाओ जी विकास विकास ना विकास विकास कलोनी जी विकास का कोई इतने संबंध है नहीं जी और ये चिट्ठी जी है जी ये मंत्री साहब के उत्ते लिखे हुए थले शैंटी साहब के साइन हुए है प्रधान नगर कौंसल रजीश मित्तल शैंटी अशोक कुमार बिट्टू जी गुरबख्श भट्टी जी पवन कुमार गर्ग जी उन्होंने साइन नहीं हुए सिर्फ मंत्री साहब के साइन ने शैंटी जी के साइन ने तो पवन कुमार गर्ग जी के साइन ने जी इत्थे लिखा हुआ जी कि उपरोक्त विषय अनुसार जिमें कि तुहानू पता ही है कि असी निवासी विकास कलोनी नरक की जिंदगी जीने लई मजबूर हाँ। मोहल्ले के हर पासे कूड़े के ढेर लगे पे आ नालियां बुरी तरह बंद पईयां ने जिस कारण पानी गलियां विच लोकां दे घरां दे बाहर खड़ा हो जाता जिस करके पानी विच मच्छर के कारण कई बीमारियां पैदा होंदियां ने और जिहड़ा खतरा वो सिर ते मंडरा रहा जी। ये सारी इन्होंने डिटेल दे विच गल लिखी है और नगर कौंसल के प्रधान रजनीश कुमार मित्तल साहब ने यह भरोसा दिता कि जी 23 मार्च जी 2019 की सी जी 2019 की 23 मार्च यानी कि लोग सभा इलैक्शन तो बिल्कुल पहला कि जी थोड़ा यह काम शुरू हो जाएगा टेंडर हो गया हो गया तुम बेफिक्र हो जाओ थोड़ा सारा काम जोड़ा जी पहल के आधार पर होगा। अज 23 मार्च 2019 तो बाद अज हैगी है जी 1 जून 31 मई 2020 है जी यानी कि 1 साल तो भी उपर का समा हो गया हले तक कोई इतने डिवेलपमेंट नहीं कोई काम नहीं कोई शुरुआत नहीं कोई कुछ नहीं। इतों के MC साहब ने उन्होंने पूछते हैं वो कहते गल नहीं सुनते मंत्री साहब किसी को मिलते नहीं प्रधान साहब जिहड़े जी वो उपरली हवा च रहिंदे है जी वो कहते जी मेरे वर्गा कोई बंदा ही कोई नहीं यानी कि आपर देखो घटा छड़ी पई है जी बरसात कदे भी आ सकती है और इतने मीह बाद चौंदा पहला पानी खड़ा हो जाता जी लोगों के घर पानी हों बहुत बुरे तरीके इतों की नरक भरी जिंदगी है अपनी मेहनत की कमाई के दसों नौ की किरती कमाई के घर बनाए हुए ने जी सारे इतने जोड़े सत्कारयोग इतने विकास कलोनी के लोग ने पर उन्हां दी कोई वैल्यू नहीं जी उन्हां दीआं नीहां कच्चियां हो गईआं घरां दे विच पानी तुरिआ फिरदा मच्छर है बीमारी है सो ये हालात जिहड़े है जी इत्थों दे हैगे। मैं हुण वन बाय वन करके आऊंगा नेड़े आओ थोड़ा जिहा ये चिट्ठी बारे दसो पहले तो जी थोनू की वादे किए थे फड़ो चिट्ठी हाथ सर। ये चिट्ठी 1 साल पहला असी शैंकी ने बुलाया जी जी और सानू रिटर्न दे के गए थे भी असी हूँ तो कुछ दिन बाद कहते जी आज तो कुछ दिन बाद एक हफ्ते बाद थोड़ा काम शुरू करवा दिया जी जी पर 1 साल तो बाद उस तरह कोई नहीं आया जी इतने 1 साल हो गया कमेटी भी रेगुलर जाते रहे जी शैंटी जी के घर भी जाके आए हैं जो सा MC साहब उन्होंने को भी मिलते हैं जी सू बेकू बनाई जाते हैं जी कि सा बजट खत्म हो गया जी थोड़ा इतने बजट जड़ता है साढ़े पास की गल ठीक है।
ਇਸ ਗਲੀ ਨੂੰ ਸਰ ਸਭ ਤੋਂ ਪਹਿਲਾਂ ਬਣਨ ਦੀ ਲੋੜ ਸੀ ਕਿਉਂਕਿ ਸਭ ਤੋਂ ਜ਼ਿਆਦਾ ਪਾਣੀ ਇੱਥੇ ਖੜਦਾ ਹੈ। ਉਹਨਾਂ ਨੇ ਜਾਣ ਕੇ ਕੁੰਡੇ ਦੇ ਮਾਰੇ ਵੀ ਤੁਹਾਨੂੰ ਸਾਡੀ ਸ਼ਿਕਾਇਤ ਕੀਤੀ ਹੈ, ਸਾਡੀ ਗਲੀ ਰੁਕਵਾਤੀ। ਅੱਛਾ, ਜਿੱਥੇ ਨਹੀਂ ਲੋੜ ਸੀ ਉਹ ਬਣਵਾਤੀ। ਤੁਸੀਂ ਵਿਜ਼ਿਟ ਕਰ ਸਕਦੇ, ਇੱਕ ਨੰਬਰ ਗਲੀ ਬਣ ਗਈ, ਦੋ ਨੰਬਰ ਗਲੀ ਬਣ ਗਈ, ਚਾਰ ਨੰਬਰ ਬਣ ਗਈ, ਪੰਜ ਨੰਬਰ ਤਿੰਨ ਨੰਬਰ ਨਹੀਂ ਬਣੀ, ਤਿੰਨ ਨੰਬਰ ਨਹੀਂ ਬਣੀ। ਕੀ ਗੱਲ, ਇਹ ਉਹਦੇ ਮੁਹੱਲੇ ਦੇ ਵਿੱਚ ਨਹੀਂ ਆਉਂਦੀ ਕਿ ਇੱਥੇ ਦੇ ਲੋਕ ਟੈਕਸ ਨਹੀਂ ਪੇ ਕਰਦੇ? ਟੈਕਸ ਨਹੀਂ ਪੇ ਕਰਦੇ, ਬੜੀ ਮਾੜੀ ਗੱਲ ਹੈ। ਕਾਹਦੀ ਖੁੰਦਕ ਕਾਹਦੀ ਹੈ? ਵੀ ਤੁਹਾਨੂੰ ਸਾਡੀ ਸ਼ਿਕਾਇਤ ਕੀਤੀ ਹੈ। ਅੱਛਾ, ਹਾਂਜੀ, ਮਤਲਬ ਆਪਣਾ ਹੱਕ ਮੰਗਣਾ ਇਹਨਾਂ ਨੂੰ ਸ਼ਿਕਾਇਤ ਲੱਗਦੀ ਹੈ? ਕਿਉਂਕਿ ਸਭ ਤੋਂ ਪਹਿਲਾਂ ਇਹ ਗੱਲ ਕੌਣ ਕਹਿ ਰਿਹਾ ਜੀ? ਇਹ ਪਤਾ ਹੀ ਸਰ, ਐਮਸੀ ਕਹਿ ਰਹੇ ਜੀ, ਐਮਸੀ ਕਹਿ ਰਹੇ ਨੇ, ਪਤਾ ਹੀ ਹੈ ਸਰ। ਇੱਕ ਸਾਲ ਪਹਿਲਾਂ ਸਭ ਤੋਂ ਪਹਿਲਾਂ ਮੈਨੇ ਹੀ ਦੁਬਾਰਾ ਸ਼ਿਕਾਇਤ ਕੀਤੀ ਸੀ, ਇੱਕ ਸਾਲ ਪਹਿਲਾਂ ਮੈਂ ਹੀ ਗਿਆ ਸੀਗਾ, ਮੈਨੇ ਰਿਟਰਨ 'ਚ ਪਾਇਆ ਸੀਗਾ। ਡੀ ਸੀ ਸਾਹਿਬ ਨੂੰ ਵੀ ਮੈਨੇ ਸਾਰੇ, ਅੱਜ ਜੋ ਮੈਂ ਸਿਰਫ ਫੋਟੋਗ੍ਰਾਫ ਦਿਖਾਈਆਂ ਨੇ, ਐਸ ਡੀ ਐਮ ਸਾਹਿਬ ਸਾਹਿਬਾ ਔਰ ਡੀ ਸੀ ਸਾਹਿਬ ਸਾਹਿਬਾ ਸਾਰਿਆਂ ਨੂੰ ਮੈਂ ਬਾਈ ਪੋਸਟ ਭੇਜਿਆ ਸੀ। ਅੱਛਾ, ਤੁਸੀਂ ਮੈਨੂੰ ਦੱਸਿਆ ਕਿ ਤੁਹਾਡੇ ਰਿਸ਼ਤੇਦਾਰ ਵੀ ਨੇ ਜੀ? ਹਾਂਜੀ ਹਾਂ, ਮੇਰੇ ਚਾਚਾ ਜੀ ਨੇ ਜੀ। ਸਕੇ ਚਾਚਾ ਜੀ ਨੇ? ਹਾਂਜੀ ਹਾਂਜੀ, ਸਕਾ ਚਾਚਾ ਐਮਸੀ ਹੈ ਜੀ, ਭਤੀਜੇ ਦੇ ਸੁਣ ਨਹੀਂ ਰਿਹਾ ਔਰ ਉਲਟਾ ਧਮਕਾ ਰਿਹਾ ਜੀ ਕਿ ਤੁਸੀਂ ਮੇਰੀ ਸ਼ਿਕਾਇਤ ਕੀਤੀ ਹੈ, ਤੁਹਾਡੀ ਡਿਵੈਲਪਮੈਂਟ ਨਹੀਂ ਹੋਣੀ, ਤੁਹਾਡਾ ਕੰਮ ਨਹੀਂ ਹੋਣਾ। ਇਹ ਹਾਲਤ ਆ ਵੀਰੋ, ਰਿਸ਼ਤਿਆਂ ਦੀ ਅਹਿਮੀਅਤ ਖਤਮ ਹੋ ਗਈ, ਠੀਕ ਹੈ ਜੀ। ਆਪਣੀ ਅਗਰ ਡਿਮਾਂਡ ਕੋਈ ਬੰਦਾ ਰੱਖਦਾ, ਕੋਈ ਮੰਗ ਰੱਖਦਾ, ਉਹਦੀ ਅਹਿਮੀਅਤ ਖਤਮ ਹੋ ਗਈ। ਇਹ ਹਾਲਾਤ ਨੇ ਵੀਰੋ, ਇਹ ਵੀਰਾਂ ਦੇ ਮੈਂ ਮੰਤਰੀ ਸਾਹਿਬ ਇੱਥੇ ਉਦਘਾਟਨ ਲਈ ਆਏ ਨੇ, ਉਸ ਦਿਨ ਵੀ ਅਸੀਂ ਸਾਰੇ ਇਕੱਠੇ ਉਹਨਾਂ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਸਾਨੂੰ ਲੋੜ ਹੈ ਸਾਡਾ ਕੰਮ ਸ਼ੁਰੂ ਕਰਵਾ ਦਿੱਤਾ ਜਾਵੇ। ਉਹ ਕਹਿੰਦੇ ਕੋਈ ਗੱਲ ਨਹੀਂ, ਤਿੰਨ ਦਿਨ ਬਾਅਦ ਤੁਹਾਡਾ ਕੰਮ ਸਟਾਰਟ ਹੋ ਜਾਏਗਾ। ਮੁੜ ਕੇ ਤਿੰਨ ਦਿਨ, ਅੱਜ ਇੱਕ ਸਾਲ ਹੋਗਾ, ਮੁੜ ਕੇ ਤਿੰਨ ਦਿਨ ਅੱਜ ਆਉਂਦੇ ਨੇ, ਮੁੜ ਕੇ ਦੁਬਾਰਾ ਇੱਥੇ ਮੰਤਰੀ ਸਾਹਿਬ ਆਏ, ਨਾ ਇੱਥੇ ਮਿਊਨਸੀਪਲ ਕਮਿਸ਼ਨਰ ਆਇਆ ਜੀ, ਨਾ ਐਮਸੀ ਸਾਹਿਬ ਆਏ, ਇੱਥੇ ਕੋਈ ਨਾ। ਅੱਛਾ, ਉਸ ਤੋਂ ਬਾਅਦ ਜੀ ਇੱਕ ਜਦੋਂ ਸਾਨੂੰ ਰੌਲਾ ਪਾਇਆ, 30 ਸਾਲ ਹੋ ਗਏ ਸਰ, 20 ਸਾਲ ਹੋ ਗਏ ਨਾਲਾ ਬੜੇ, 25 ਸਾਲ ਹੋ ਗਏ, ਫਸਟ ਟਾਈਮ ਜਿਹੜੀ ਸਫਾਈ ਹੋਈ ਸੀ ਉਸ ਤੋਂ ਇੰਨਾ ਰੌਲਾ ਪਾਉਣ ਤੋਂ ਬਾਅਦ, ਉਸ ਤੋਂ ਬਾਅਦ ਇੱਥੇ ਕਿਸੇ ਨੇ ਕੋਈ ਸ਼ਕਲ ਨਹੀਂ ਦਿਖਾਈ ਹੈ। ਅੱਛਾ ਜੀ, ਇਹ ਤਾਂ ਇਹਨਾਂ ਦੀ ਇਹ ਗੱਲ ਹੈ, ਜੇ ਤੁਸੀਂ ਰੌਲਾ ਪਾ ਲਓ ਤਾਂ ਤੁਹਾਨੂੰ ਹੱਕ ਮਿਲ ਜਾਏਗਾ, ਅਦਰਵਾਈਜ਼ ਕੋਈ ਨਹੀਂ ਪੁੱਛਦਾ। ਕੋਈ ਨਹੀਂ ਪੁੱਛਦਾ, ਠੀਕ ਠੀਕ ਹੈ, ਧੰਨਵਾਦ। ਅਸ਼ੋਕ ਕੁਮਾਰ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਸਾਡੀ ਗਲੀ ਪੱਕੀ ਹੋਣੀ ਚਾਹੀਦੀ ਹੈ ਜੀ, ਪੱਕੀ ਹੋਣੀ ਚਾਹੀਦੀ ਹੈ ਜੀ। 73 ਸਾਲ ਹੋ ਗਏ ਹਿੰਦੁਸਤਾਨ ਆਜ਼ਾਦ ਹੋਇਆ ਨੂੰ, ਕਈ ਕੱਚੇ ਇੱਟਾਂ ਜਿਹੜੀਆਂ ਲੱਗੀਆਂ ਜਦੋਂ ਕਹਿੰਦੇ ਕਲੋਨੀ ਬਣੀ ਆ ਉਦੋਂ ਦੀਆਂ ਨੇ ਜੀ, ਕਿੰਨੇ ਕੁ ਸਾਲ? 20-25 ਸਾਲ ਹੋ ਗਏ ਜੀ। ਉਸ ਤੋਂ ਬਾਅਦ ਇੱਥੇ ਕੋਈ ਕਿਸੇ ਨੇ ਕੋਈ ਇੱਕ ਨਿੱਤ ਤੱਕ ਵੀ ਨਹੀਂ ਲਾਈ, ਕੋਈ ਇੱਥੇ ਕੋਈ ਗਲੀ ਨਹੀਂ ਬਣੀ, ਕੁਛ ਨਹੀਂ ਬਣਿਆ। ਇੱਦਾਂ ਕਿਉਂ ਕਰਦੇ ਨੇ ਲੋਕ ਜੀ? ਕਿਤੇ ਆਪਾਂ ਗਲਤ ਤਾਂ ਨਹੀਂ ਕਰ ਰਹੇ ਕਿ ਵਾਰ ਵਾਰ ਇਹਨਾਂ 'ਤੇ ਭਰੋਸਾ ਕਰਕੇ ਆਪਾਂ ਆਪ ਦੀ ਵੈਲਿਊ ਆਪ ਹੀ ਖਤਮ ਕਰ ਲਈ ਹੋਵੇ? ਅਸੀਂ ਤਾਂ ਇਹਨਾਂ ਨੂੰ ਹੱਕ ਦੇਣ ਵਾਸਤੇ ਤਿਆਰ ਬੈਠੇ ਹੋਏ, ਅਸੀਂ ਕਹਿੰਦੇ ਸਰ ਕੋਈ ਸੁਣੀ ਜਿਹਾ, ਕੋਈ ਸੁਣੀ ਜਿਹਾ, ਠੀਕ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਤੁਹਾਡਾ? ਜਗਜੀਤ ਸਿੰਘ। ਹਾਂਜੀ, ਮੈਨੂੰ 15 ਸਾਲ ਹੋ ਗਏ, ਇਹ ਨਾਲੀਆਂ ਵਿੱਚ ਆਪਣੇ ਪੈਸੇ ਦੀਆਂ ਬਣਵਾਈਆਂ ਸੀ ਜਦ ਅਸੀਂ ਰਹਿਣ ਆਏ ਹਾਂ। ਅੱਛਾ ਜੀ, ਇਹਨਾਂ ਨੇ ਆਪਣੇ ਪੈਸੇ ਦੀਆਂ, ਆਪਣੇ ਪੈਸੇ ਦੀਆਂ ਜੀ, ਸਰਕਾਰ ਦਾ ਕੋਈ ਕਰਦੇ ਨਹੀਂ, 1000 ਰੁਪਏ ਦੇਖੋ ਬੜਾ ਹਾਰ ਕੇ, ਉਹ ਗੱਲ ਹੈ ਜੀ, ਆਪ ਬਣਾਈਆਂ ਨਹੀਂ ਗਲੀਆਂ, 1000 ਰੁਪਏ ਇਕੱਠਾ ਕਰੇ ਨਾਲੀਆਂ ਜੀ ਖੁਦ ਬਣਵਾਈ ਹੋਈ ਆ, ਕੋਈ ਗਵਰਨਮੈਂਟ ਦਾ ਇਸ਼ੂ ਨਹੀਂ ਹੈਗਾ। ਹਾਂ, ਉਸ ਤਾਂ ਇਹ ਕਹਿਣ ਚਲੋ, ਹੁਣ ਸਾਰੀਆਂ ਗਲੀਆਂ ਪੱਕੀਆਂ ਨਹੀਂ, ਪੱਕੀ ਹੋ ਜਾਣੀ ਚਾਹੀਦੀ। ਜਦੋਂ ਮੀਂਹ ਆਉਂਦਾ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ? ਦੇਖੋ, ਤੁਹਾਡੇ ਸਾਹਮਣੇ ਹੁਣ ਹੀ ਦੇਖ ਲਓ ਤੁਸੀਂ, ਪਹਿਲਾਂ ਦਾ ਕੀ ਹਾਲ ਹੈ, ਚਿੱਕੜ ਚਿੱਕੜ, ਸਾਨੂੰ ਉੱਪਰ ਘੁੰਮ ਕੇ ਜਾਣਾ ਪੈਂਦਾ ਜੀ। ਕਿੰਨੇ ਸਾਲ ਹੋ ਗਏ ਗਲੀਆਂ ਬਣੀਆਂ? 18-20 ਸਾਲ ਹੋ ਗਈ ਤੇਰਾ? 20 ਸਾਲ, ਠੀਕ ਠੀਕ।